ਹਰ ਘਰ ਦੇ ਵਿੱਚ ਅੱਜ ਇਹੀ ਚਰਚਾ ਹੋ ਰਹੀ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਹੋਣਾ ਚਾਹੀਦਾ ਹੈ। ਪ੍ਰਚਾਰ ਤਾਂ ਬਹੁਤ ਹੋ ਰਿਹਾ, ਪਰ ਉਸ ਦੇ ਬਾਵਜੂਦ ਕੀ ਕਾਰਨ ਹੈ? ਜਿਹੜੇ ਚੇਂਜਸ ਅਸੀਂ ਚਾਹੁੰਦੇ ਹਾਂ ਉਹਨਾਂ ਦੇ ਵਿੱਚ ਕੁਝ ਕੰਮ ਕਰਨ ਦੀ ਲੋੜ ਹੈ। ਕਿਸ ਤਰੀਕੇ ਨਾਲ ਪ੍ਰਬੰਧਕੀ ਢਾਂਚੇ ਦੇ ਵਿੱਚ ਚੇਂਜਸ ਆਉਣ, ਜੋ ਪ੍ਰਚਾਰਕ ਨੇ, ਜੋ ਸਿੱਖ ਸੰਗਤ ਹੈ, ਉਹ ਕੀ ਯੋਗਦਾਨ ਪਾ ਸਕਦੀ ਹੈ, ਇਸ ਵਿਸ਼ੇ 'ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਅਤੇ ਮੇਰਾ ਸਾਥ ਦੇਣੇ ਭਾਈ ਨਛੱਤਰ ਸਿੰਘ। ਸੋ ਇਸੇ ਸੰਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਭਾਈ ਸਾਹਿਬ ਤੋਂ ਕਿ ਕਿਸ ਤਰੀਕੇ ਨਾਲ ਜੋ ਇਹਨਾਂ ਦਾ ਐਕਸਪੀਰੀਅੰਸ ਹੈ ਦੁਨੀਆ ਭਰ ਦੇ ਵਿੱਚ ਜਾ ਕੇ ਇਹ ਪ੍ਰਚਾਰ ਕਰਦੇ ਨੇ, ਇਹ ਕੀ ਸਮਝਦੇ ਨੇ ਕਿ ਕੀ ਚੇਂਜਸ ਲਿਆਉਣ ਦੀ ਲੋੜ ਹੈ? ਸਵਾਗਤ ਕਰਦੇ ਹਾਂ ਭਾਈ ਨਛੱਤਰ ਸਿੰਘ ਜੀ ਦਾ। ਭਾਈ ਸਾਹਿਬ ਜੀ, ਜੈ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਜਿੱਥੇ ਵੀ ਸਿੱਖ ਵਸੇ ਜੀ, ਬੜੇ ਮਾਣ ਦੀ ਗੱਲ ਹੈ ਕਿ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਜੋ ਹੈ ਐਸਟੈਬਲਿਸ਼ ਕੀਤਾ ਗਿਆ। ਗੁਰੂ ਘਰ, ਗੁਰਦੁਆਰਾ, ਗੁਰਦੁਆਰੇ ਹੋਏ ਸੋਝੀ ਪਾਈ ਸੀ, ਅਸੀਂ ਕਹਿੰਦੇ ਹਾਂ ਉਹ ਕੇਂਦਰ, ਖਾਸ ਤੌਰ 'ਤੇ ਇਹਨਾਂ ਮੁਲਕਾਂ 'ਚ ਇਹ ਪਹਿਲਾਂ ਜਦੋਂ ਕੇਂਦਰ ਬਣੇ, ਇਹ ਇੱਕ ਢਾਂਚਾ ਸੀ ਜਿੱਥੇ ਕਿ ਹਰ ਕੋਈ ਵਿਅਕਤੀ ਆ ਕੇ ਨਾ ਸਿਰਫ ਧਾਰਮਿਕ ਬਲਕਿ ਆਪਣੀ ਸਮਾਜਿਕ ਇਸ਼ੂਜ਼ ਜਾਂ ਹੋਰ ਜਿਹੜੀ ਸਮੱਸਿਆ ਮੈਨੂੰ ਉਹਨਾਂ ਦੇ ਬਾਰੇ ਡਿਸਕਸ਼ਨ ਕਰਦੇ ਸੀ। ਅਤੇ ਇਹ ਕੇਂਦਰ ਹੁੰਦਾ ਸੀ ਜਿੱਥੋਂ ਕਿ ਇੱਕ ਸਟਰੈਂਥ ਮਿਲਦੀ ਸੀ, ਸਾਂਝ ਹੁੰਦੀ ਸੀ ਵਿਚਾਰਾਂ ਦੀ, ਉਸ ਤੋਂ ਬਾਅਦ ਕੁਝ ਸਿੱਖ ਕੇ ਕਮਿਊਨਿਟੀ ਦੇ ਵਿੱਚ ਜਾ ਕੇ ਜਾਂ ਆਪਣੇ ਜੀਵਨ ਵਿੱਚ ਪਰਿਵਰਤਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਹੌਲੀ ਹੌਲੀ ਜਿਉਂ ਜਿਉਂ ਅਸੀਂ ਸਟੈਬਲਿਸ਼ ਹੁੰਦੇ ਰਹੇ, ਗੁਰਦੁਆਰੇ ਹੋਰ ਬੰਦੇ ਗਏ, ਹੋਰ ਬੰਦੇ ਗਏ, ਅਤੇ ਹਰ ਇੱਕ ਥਾਂ ਦੇ ਵਿੱਚ ਆਪਣੀ ਆਪਣੀ ਸੋਚ ਜਿਹੜੀ ਸੀ ਉਹ ਉਭਾਰੂ ਹੁੰਦੀ ਗਈ। ਅਤੇ ਅੱਜ ਇਹ ਹਾਲ ਹੋ ਗਏ ਨੇ ਜੋ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਗੁਰਦੁਆਰੇ ਵੱਖਰੇ ਵੱਖਰੇ, ਉੱਥੇ ਜੋ ਅਸੀਂ ਜਾਂ ਪ੍ਰਬੰਧਕ ਚਾਹੁੰਦੇ ਨੇ ਉਹ ਹੋ ਰਿਹਾ, ਨਾ ਕਿ ਇੱਕ ਕਾਮਨ ਕੰਸੈਂਸਸ ਜਿਹੜਾ ਉਹ ਪਾਇਆ ਨਹੀਂ ਜਾਂਦਾ ਹੈਗਾ। ਸੋ ਭਾਈ ਸਾਹਿਬ, ਤੁਸੀਂ ਦੁਨੀਆ ਭਰ ਵਿੱਚ ਜਾ ਕੇ ਪ੍ਰਚਾਰ ਕਰਦੇ ਹੋ, ਵੇਖਦੇ ਹੋ, ਵਿਚਾਰ ਗੋਸ਼ਟੀ ਹੁੰਦੀ ਤੁਹਾਡੀ ਆਮ ਸੰਗਤ ਨਾਲ ਵੀ, ਪ੍ਰਬੰਧਕਾਂ ਨਾਲ ਵੀ, ਪ੍ਰਚਾਰਕਾਂ ਨਾਲ ਵੀ, ਤੋ ਅੱਜ ਓਵਰਆਲ ਜੋ ਸਿਨੈਰੀਓ ਉਸ ਨੂੰ ਮੁੱਖ ਰੱਖ ਕੇ ਤੁਹਾਡੇ ਨਾਲ ਸਾਂਝ ਪਾਉਣਾ ਚਾਹਾਂਗੇ। ਦੱਸੋ ਕਿ ਤੁਸੀਂ ਕੀ ਦੇਖ ਰਹੇ ਹੋ, ਪ੍ਰਬੰਧਕੀ ਢਾਂਚਾ ਜਿਹੜਾ ਸਾਡਾ ਬਣ ਚੁੱਕਿਆ ਹੈ ਉਸ ਦੇ ਵਿੱਚ ਕੀ ਇਹੋ ਜਿਹੀ ਸੋਚ ਗੁਰੂ ਸਾਹਿਬ ਨੇ ਇਸਟੈਬਲਿਸ਼ ਕੀਤੀ ਸੀ ਕਿ ਉਸ ਦੇ ਵਿੱਚ ਚੇਂਜਸ ਆ ਗਏ ਨੇ, ਅਤੇ ਕੀ ਕੁਝ ਕਰਨ ਦੀ ਲੋੜ ਹੈ ਜੀ? ਇਹਦੇ 'ਚ ਵੀਰ ਜੀ ਵੇਖੋ, ਮੁੱਢਲੀਆਂ ਦੋ ਤਿੰਨ ਗੱਲਾਂ ਜਿਹੜੀਆਂ ਨਾ ਉਹ ਧਿਆਨ 'ਚ ਰੱਖਣ ਦੀ ਲੋੜ ਹੈ। ਵੀ ਪਹਿਲੀ ਗੱਲ ਤਾਂ ਇਹ ਵੀ ਗੁਰਦੁਆਰਾ ਗੁਰੂ ਦਾ ਉਹ ਦਰ ਜਿੱਥੋਂ ਗੁਰੂ ਦੀ ਗੱਲ ਸਮਝ ਆਉਣੀ ਹੈ ਜੀ। ਹੁਣ ਪਹਿਲੀ ਗੱਲ ਤਾਂ ਇਹ ਵੀ ਕਿ ਜਾਣ ਵਾਲੇ ਉੱਥੇ ਗੁਰੂ ਦੀ ਸਮਝ ਲੈਣ ਜਾ ਰਿਹਾ ਜਾਂ ਗੁਰੂ ਦੀ ਬਖਸ਼ਿਸ਼ ਲੈਣ ਜਾ ਰਿਹਾ, ਦੋਵੇਂ ਚੀਜ਼ਾਂ ਬਦਲ ਗਈਆਂ ਨੇ, ਚੇਂਜ ਹੋ ਗਿਆ ਹੈ ਨਾ। ਅਤੇ ਪਹਿਲੀ ਗੱਲ ਤਾਂ ਗੁਰਦੁਆਰਾ ਜਿੱਥੋਂ ਗੁਰੂ ਦੀ ਗੱਲ ਸਮਝ ਆਉਣੇ, ਬਾਣੀ 'ਚ ਜਿਵੇਂ ਵਾਕ ਤੁਸੀਂ ਸਾਂਝਾ ਕਰ ਰਹੇ ਸੀ ਵੀ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਸੋਝੀ ਦਾ ਅਰਥ ਸਿੰਪਲ ਜੀ ਗੱਲ ਵੀ ਗੁਰਦੁਆਰਿਓਂ ਸਾਨੂੰ ਉਹ ਮਤ ਮਿਲਦੀ ਜਿਸ ਮਤ ਨਾਲ ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਤਾਂ ਲੋਕ ਚਰਚਾ ਕਰਦੇ ਵੀ ਯਾਰ ਇੰਨੀ ਸੋਹਣੀ ਮਤ ਕਿੱਥੋਂ ਮਿਲੀ ਹੈ, ਇੰਨਾ ਸਿਆਣਾਪਨ, ਇੰਨਾ ਇੰਟੈਲੀਜੈਂਟ ਬੰਦਾ, ਕਿਤੇ ਵੈਰ ਵਿਰੋਧ ਨਹੀਂ, ਕੋਈ ਈਰਖਾ ਨਹੀਂ, ਨਫ਼ਰਤ ਨਹੀਂ, ਇੰਨਾ ਸੋਹਣੀ ਘਾੜਤ ਕਿੱਥੇ ਘੜੀ ਜਾਂਦੀ ਹੈ? ਉਹ ਫਿਰ ਗੱਲ ਸਮਝਾਉਣੀ ਸੀ ਵੀ ਗੁਰਦੁਆਰਿਓਂ। ਹੁਣ ਹੋਇਆ ਕੀ ਹੈ? ਪਹਿਲੀ ਗੱਲ ਤਾਂ ਇਹ ਬੇਸ ਜਿਹੜੇ ਆ ਟੁੱਟ ਗਏ ਜੀ। ਦੂਜਾ, ਜਿਹੜਾ ਲਗਾਤਾਰ ਗੁਰਦੁਆਰੇ ਵਧੇ ਨੇ ਨਾ, ਵੀ ਇੱਕ ਗੁਰਦੁਆਰਾ, ਫਿਰ ਦੂਜਾ ਗੁਰਦੁਆਰਾ, ਫਿਰ ਤੀਜਾ ਗੁਰਦੁਆਰਾ, ਫਿਰ ਚੌਥਾ ਗੁਰਦੁਆਰਾ, ਉਹ ਗੁਰਦੁਆਰੇ ਵਧਣ ਨਾਲ ਕੀ ਹੋਇਆ? ਵੀ ਕੰਪੀਟੀਸ਼ਨ ਹੋ ਗਿਆ। ਕੰਪੀਟੀਸ਼ਨ ਵਿੱਚ ਕੀ ਹੋਇਆ? ਹੁਣ ਪ੍ਰਬੰਧਕਾਂ ਨੂੰ ਇੱਦਾਂ ਲੱਗਣ ਲੱਗਿਆ ਬਹੁਤਿਆਂ ਨੂੰ ਵੀ ਸਾਡੇ ਗੁਰਦੁਆਰੇ ਸੰਗਤ ਜਿਹੜੀ ਆ ਉਹ ਵੱਧ ਆਉਣੀ ਚਾਹੀਦੀ ਹੈ। ਇਹ ਸੁਭਾਵਿਕ ਜਿਹੀ ਗੱਲ ਹੈ, ਸਦੀਆਂ ਤੋਂ ਚੱਲਦੀ ਆ ਗੱਲ ਵੀਰ ਜੀ, ਵੀ ਜਦੋਂ ਤੁਸੀਂ ਸੱਚ 'ਤੇ ਪਹਿਰਾ ਦਿੰਦੇ ਹਾਂ, ਸਿਧਾਂਤ 'ਤੇ ਪਹਿਰਾ ਦਿੰਦੇ ਹਾਂ, ਕੁਝ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਕੁਝ ਲੋਕਾਂ ਦੇ ਦਿਲ ਟੁੱਟਦੇ ਨੇ, ਕੁਝ ਲੋਕ ਆਉਂਦੇ ਹੀ ਇੱਦਾਂ ਹੁੰਦੇ ਆ ਵੀ ਅਸੀਂ ਜਦੋਂ ਆਈਏ ਤਾਂ ਸਾਨੂੰ ਇੱਥੇ ਕੋਈ ਇੱਦਾਂ ਦਾ ਉਪਦੇਸ਼ ਨਾ ਦਿੱਤਾ ਜਾਏ। ਫਿਰ ਹੌਲੀ ਹੌਲੀ ਪ੍ਰਬੰਧਕ ਜਿਹੜੇ ਸਨ ਉਹ ਇਸ ਤਰ੍ਹਾਂ ਨਾਲ ਸੰਗਤ ਦੇ ਨਾਲ ਉਹਨਾਂ ਦੀ ਜਿਹੜੀ ਹੈ ਅੰਡਰਸਟੈਂਡਿੰਗ ਹੋਣ ਲੱਗ ਪਈ, ਅੰਡਰਸਟੈਂਡਿੰਗ ਹੋਣ ਲੱਗ ਪਈ ਵੀ ਚਲੋ ਕੋਈ ਨਹੀਂ, ਜੇ ਇੰਨੀ ਕੁ ਗੱਲ ਇਹ ਕਹਿੰਦੇ ਆ ਤਾਂ ਮੰਨ ਲਓ, ਕੁਛ ਨਹੀਂ ਹੁੰਦਾ ਜੀ। ਕਿਉਂਕਿ ਹੁਣ ਗੁਰੂ, ਅਸੀਂ ਕਹਿੰਦੇ ਜ਼ਰੂਰ ਪ੍ਰਗਟ ਗੁਰਾਂ ਕੀ ਦੇ, ਪਰ ਸਾਨੂੰ ਫਿਰ ਵੀ ਲੱਗਦਾ ਵਾ ਵੀ ਨਹੀਂ, ਗੁਰੂ ਸਾਹਿਬ ਜੀ ਰੁਮਾਲੇ ਦੇ ਥੱਲੇ ਨੇ ਵੀ ਜਿਹੜੀ ਗੱਲ ਅਸੀਂ ਚਾਹਵਾਂਗੇ ਉਹ ਲੋਕਾਂ ਨੂੰ ਦੱਸ ਦਾਂਗੇ, ਜਿਹੜੀ ਨਹੀਂ ਚਾਹਵਾਂਗੇ ਉਹ ਨਹੀਂ ਦੱਸਾਂਗੇ ਜੀ। ਤੋ ਇਹ ਇੱਕ ਸਭ ਤੋਂ ਵੱਡਾ ਕਾਰਨ ਬਣਿਆ ਵੀ ਗੁਰਦੁਆਰਿਆਂ ਦੀ ਗਿਣਤੀ ਵੱਧਦੀ ਗਈ, ਉੱਥੇ ਸੰਗਤ ਵਧਾਉਣ ਦੇ ਸਿਲਸਿਲੇ ਦੇ ਵਿੱਚ ਅਸੀਂ ਗੁਰੂ ਸਿਧਾਂਤ ਨਾਲੋਂ ਹੌਲੀ ਹੌਲੀ ਜਿਹੜੇ ਆ ਉਹ ਟੁੱਟਦੇ ਗਏ। ਟੁੱਟਦਿਆਂ ਟੁੱਟਦਿਆਂ ਹਾਲਾਤ ਇੱਥੋਂ ਤੱਕ ਇੱਕ ਵੇਲੇ 'ਚ ਆ ਗਏ ਸਨ ਵੀ ਵੀਰ ਜੀ ਵੀ ਗੁਰਦੁਆਰਿਆਂ ਦੇ ਵਿੱਚ ਤੁਸੀਂ ਸਾਕਾ ਨਨਕਾਣਾ, ਜਦੋਂ ਇਹ ਸਾਰਾ ਕੁਝ ਸ਼੍ਰੋਮਣੀ ਕਮੇਟੀ ਜਦੋਂ ਹੋਂਦ ਵਿੱਚ ਆਉਂਦੀ ਹੈ ਵੀ ਗੁਰਦੁਆਰਿਆਂ ਦਾ ਪ੍ਰਬੰਧ ਨਿਜ਼ਾਮ ਜਿਹੜਾ ਠੀਕ ਹੋਣਾ ਚਾਹੀਦਾ, ਉਸ ਵੇਲੇ ਮਹੰਤ ਬੁਰੀ ਤਰ੍ਹਾਂ ਨਾਲ ਗੁਰਦੁਆਰਿਆਂ 'ਚ ਕਾਬਜ਼ ਹੋ ਗਏ ਔਰ ਅਸੀਂ ਸੋਚ ਨਹੀਂ ਸਕਦੇ ਗੁਰਦੁਆਰਿਆਂ 'ਚ ਉਹ ਹੋਣ ਲੱਗ ਪਿਆ। ਮਤਲਬ ਜੇ ਕੋਈ ਮੱਥਾ ਟੇਕਣ ਆਉਂਦਾ ਤਾਂ ਹੋ ਸਕਦਾ ਉਹਦੀ ਇੱਜ਼ਤ ਵੀ ਮਹਿਫੂਜ਼ ਨਾ ਹੋਵੇ ਜੀ। ਇੱਕ ਵਾਪਰ ਇਸ ਤਰ੍ਹਾਂ ਦਾ ਵਾਕਾ ਸਾਰਾ ਵਾਪਰਿਆ। ਤੋ ਉੱਥੇ ਸਾਡੇ ਸਿੱਖਾਂ ਨੇ ਫਿਰ ਗੁਰਦੁਆਰੇ ਆਜ਼ਾਦ ਕਰਾਏ, ਹੌਲੀ ਹੌਲੀ ਜਿਹੜਾ ਫਿਰ ਇੱਕ ਵਾਰ ਤੋਂ ਆਜ਼ਾਦ ਹੋ ਗਏ ਪਰ ਦੁਬਾਰਾ ਫਿਰ ਉਹਨਾਂ ਚੀਜ਼ਾਂ 'ਤੇ ਕਬਜ਼ਾ ਉਸੇ ਤਰ੍ਹਾਂ ਨਾਲ ਹੋਣ ਲੱਗ ਪਿਆ ਅਤੇ ਗੁਰਮਤ ਦੀ ਗੱਲ ਜਿਹੜੀ ਹੈ ਉੱਥੋਂ ਬਹੁਤ ਘੱਟ ਵੀ ਹੁੰਦੀ ਜ਼ਰੂਰ ਹੈ, ਇਹ ਗੁਰਦੁਆਰਾ ਹੋਏਗੀ
ਪਰ ਬਹੁਤ ਘੱਟ ਕਹਿਣ ਲੱਗ ਪਏ ਲੋਕ ਵੀ ਥੋੜ੍ਹੀ ਹਿਸਾਬ ਨਾਲ ਕਰ ਲਓ ਵੀ ਨਾ ਕਰੋ, ਅਜੇ ਲੋਕਾਂ ਦੇ ਦਿਲ ਟੁੱਟਦੇ ਆ ਜਾਂ ਭਾਵਨਾ ਨੂੰ ਠੇਸ ਪਹੁੰਚਦੀ ਆ। ਇਹਦੇ ਨਾਲ ਫਿਰ ਹੌਲੀ ਹੌਲੀ ਪ੍ਰਚਾਰ ਦਾ ਸਾਧਨ ਨਾ ਰਹਿ ਕੇ ਗੁਰਦੁਆਰਾ ਸਿਰਫ ਇੱਕ ਰੌਣਕ ਮੇਲੇ ਦਾ ਵੀ ਚਲੋ ਸੰਡੇ ਆ ਜੀ ਅੱਜ ਗੁਰਦੁਆਰੇ ਮੱਥਾ ਟੇਕ ਆਉਂਦੇ ਹਾਂ ਜਾਂ ਇਹਦੇ ਬਾਰੇ ਵਿਸਤਾਰ 'ਚ ਗੱਲ ਕਰਨੇ, ਪਰ ਕਿਉਂਕਿ ਪ੍ਰਚਾਰ ਦੀ ਜਿਹੜੀ ਹਿਸਟਰੀ ਹੈ ਥੋੜ੍ਹੀ ਜਿਹੀ ਮੈਂ ਚਾਹਾਂਗਾ ਉਹ ਜ਼ਰੂਰ ਦਰਸ਼ਕਾਂ ਨਾਲ ਤੁਸੀਂ ਸਾਂਝੀ ਕਰੋ। ਗੁਰੂ ਸਾਹਿਬ ਨੇ ਜਾ ਕੇ ਆਪ ਥਾਂ ਥਾਂ 'ਤੇ ਜਾ ਕੇ ਪ੍ਰਚਾਰ ਕੀਤਾ, ਲੋਕਾਂ ਨੂੰ ਸੱਚ ਨਾਲ ਜੋੜਿਆ, ਐਜ਼ ਰੋਲ ਮਾਡਲ ਗਏ, ਕਿਤੇ ਕਿਸੇ ਨੂੰ ਜ਼ਬਰਦਸਤੀ ਕਨਵਰਟ ਨਹੀਂ ਕੀਤਾ, ਪਰ ਬਾਈ ਇਗਜ਼ੈਂਪਲ ਲੋਕਾਂ ਨੇ ਆਪ ਦੇਖ ਕੇ ਉਹਨਾਂ ਦੇ ਕਿਰਦਾਰ ਤੋਂ, ਉਹਨਾਂ ਦੀ ਜੋ ਕਹਿਣੀ ਸੀ ਕਥਨੀ ਕਰਨੀ 'ਚ ਕੋਈ ਅੰਤਰ ਨਹੀਂ ਸੀ, ਉਸ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਸਿੱਖ ਧਰਮ ਨੂੰ ਅਡੋਪਟ ਕੀਤਾ। ਸੋ ਗੁਰੂ ਸਾਹਿਬ ਨੇ ਤਾਂ ਇਹ ਕੀਤਾ, ਉਸ ਤੋਂ ਬਾਅਦ ਮੰਜੀਆਂ ਐਸਟੈਬਲਿਸ਼ ਹੋਈਆਂ। ਇਹ ਥੋੜ੍ਹਾ ਜਿਹਾ ਸਾਨੂੰ ਇਤਿਹਾਸ ਦੱਸੋ ਕਿ ਇਹ ਜਿਹੜਾ ਪ੍ਰਚਾਰ ਦਾ ਮਾਧਿਅਮ ਸੀ ਇਹ ਮਸੰਦਾਂ ਤੱਕ ਪਹੁੰਚਿਆ ਅਤੇ ਅੱਜ ਜਿਸ ਤਰੀਕੇ ਨਾਲ ਜੋ ਪ੍ਰਚਾਰ, ਇਹ ਥੋੜ੍ਹਾ ਜਿਹਾ ਇਤਿਹਾਸਕ ਵਕਤ ਨੂੰ ਮੈਂ ਟੱਚ ਕਰਨਾ ਚਾਹੂੰਗਾ, ਇਹਦੇ ਬਾਰੇ ਸਾਨੂੰ ਦੱਸੋ। ਹਾਂ, ਇਹਦੇ 'ਚ ਸਭ ਤੋਂ ਪਹਿਲੀ ਗੱਲ ਵੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਗੁਰਦਾਸ ਜੀ ਲਿਖਦੇ ਆ ਵੀ ਬਾਬਾ ਦੇਖੇ ਧਿਆਨ ਧਾਰ ਜਲ ਤੀ ਸਭ ਪ੍ਰਿਥਵੀ ਦੇਸ਼ ਆਈ। ਗੁਰੂ ਨਾਨਕ ਸਾਹਿਬ ਧਿਆਨ ਦਾ ਅਰਥ ਆ ਵੀ ਉਹਨਾਂ ਨੇ ਗੰਭੀਰਤਾ ਨਾਲ ਇਸ ਗੱਲ ਨੂੰ ਸੋਚਿਆ ਵੀ ਕਾਰਨ ਕੀ ਹੈ ਜੀ, ਵੀ ਸਮਾਜ ਵਿੱਚ ਇੰਨੀ ਹਾਹਾਕਾਰ ਮੱਚੀ ਕਿਉਂ ਪਈ ਹੈ, ਵੀ ਕੋਈ ਕਿਸੇ ਨਾਲ ਵਰਜਈ ਸੋਈ ਕਰੇ ਜੋਈ ਮਨ ਭਾਵੇ, ਜਾਂ ਧਰਮ ਧਰਮਾਂ ਦੇ ਵੀ ਦੁਸ਼ਮਣ ਬਣੇ ਬੈਠੇ ਆ ਵੀ ਮੁਸਲਮਾਨ ਕਹਿੰਦਾ ਸਾਡਾ ਚੰਗਾ ਆ, ਹਿੰਦੂਇਜ਼ਮ ਕਹਿੰਦਾ ਸਾਡਾ ਚੰਗਾ ਆ, ਜਾਂ ਜਿਹਨੂੰ ਵੀ ਜਿਹਦਾ ਜੋਗੀ ਕਹਿੰਦੇ ਸਾਡੇ ਵਾਲੀ ਗੱਲ ਚੰਗੀ ਹੈ ਜੀ। ਸਤਿਗੁਰੂ ਨੇ ਜਦੋਂ ਗੱਲ ਧਿਆਨ ਨਾਲ ਵੇਖੀ ਤਾਂ ਮਹਾਰਾਜ ਨੂੰ ਲੱਗਿਆ ਵੀ ਇਹ ਸਾਰੀ ਪੁਆੜੇ ਦੀ ਜੜ ਜਿਹੜੀ ਹੈ ਉਹ ਧਾਰਮਿਕ ਅਸਥਾਨ ਆ, ਠੀਕ, ਅਤੇ ਗੁਰੂ ਸਾਹਿਬ ਜੀ ਦੀ ਪ੍ਰਚਾਰ ਯਾਤਰਾ ਵੀ ਵੇਖੋ ਧਾਰਮਿਕ ਅਸਥਾਨਾਂ ਦੀ ਹੈ, ਜਾਂ ਪਹਿਲਾਂ ਸਭ ਤੋਂ ਆਪਾਂ ਜਿਵੇਂ ਵੇਖਦੇ ਵੀ ਗੁਰੂ ਸਾਹਿਬ ਨੂੰ ਜਨੇਊ ਪਾਉਣ ਲੱਗੇ ਤਾਂ ਗੁਰੂ ਸਾਹਿਬ ਉਸ ਵੇਲੇ ਕਿਉਂਕਿ ਧਰਮੀ ਬੰਦਾ ਹੀ ਇਹ ਸਾਰਾ ਕੁਝ ਕਰ ਰਿਹਾ ਜੀ, ਅਤੇ ਉਹ ਮਹਾਰਾਜ ਨੂੰ ਲੱਗਿਆ ਵੀ ਇਹ ਜਿਹੜਾ ਜਨੇਊ ਵੀ ਹੈ ਨਾ ਇਹ ਵੀ ਕਿਤੇ ਨਾ ਕਿਤੇ ਸੰਸਾਰ ਨੂੰ ਵੰਡਣ ਦਾ ਕੰਮ ਕਰਦਾ। ਗੁਰੂ ਸਾਹਿਬ ਜੀ ਨੇ ਉਸ ਪ੍ਰਚਾਰ ਸਿਲਸਿਲੇ ਵਿੱਚ ਵੀ ਇਹ ਮੈਂ ਤਾਂ ਪਾਊਂਗਾ ਜੇ ਸਾਰਿਆਂ ਨੂੰ ਬਰਾਬਰਤਾ ਦੀ ਗੱਲ ਜੇ ਦਿੰਦੇ ਹੋ ਤਾਂ, ਠੀਕ। ਹੁਣ ਇਹ ਗੱਲ ਤੜਫ ਪੈਦਾ ਹੋਣੀ ਵੀ ਇਹ ਧਾਗਾ ਪਾ ਕੇ ਹੀ ਲੋਕਾਂ ਨੂੰ ਚਾਰ ਹਿੱਸਿਆਂ 'ਚ ਵੰਡ ਦਿੱਤਾ ਜਾਂਦਾ। ਗੁਰੂ ਸਾਹਿਬ ਨੇ ਕਿਹਾ ਵੀ ਇਹ ਠੀਕ ਨਹੀਂ ਹੈ, ਇਹ ਧਾਗਾ ਜੇ ਪਾਸੇ ਹੋ ਜਾਏ ਨਾ ਤਾਂ ਘੱਟੋ ਘੱਟ ਲੋਕ ਇਕੱਠੇ ਤਾਂ ਹੋ ਜਾਣਗੇ। ਫਿਰ ਗੁਰੂ ਸਾਹਿਬ ਜੀ ਹਰਿਦੁਆਰ ਜਾਂਦੇ ਆ, ਜਗਨਨਾਥਪੁਰੀ ਜਾਂਦੇ ਆ, ਹੋਰ ਬਹੁਤ ਸਾਰੇ ਧਾਰਮਿਕ ਜਿਵੇਂ ਮੱਕੇ ਦੀ ਗੱਲ ਆਪਾਂ ਕਰਦੇ ਹਾਂ ਵੀ ਗੁਰੂ ਸਾਹਿਬ ਜੀ ਉੱਥੇ, ਤੋ ਸਾਰੇ ਧਾਰਮਿਕ ਅਸਥਾਨਾਂ 'ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਾ ਕੇ ਉੱਥੋਂ ਦੇ ਲੋਕਾਂ ਨੂੰ ਵੀ ਤੁਸੀਂ ਧਰਮ ਪ੍ਰਚਾਰਨ ਦੀ ਤੁਹਾਡੀ ਡਿਊਟੀ ਹੈ, ਨਾ ਕਿ ਧਰਮ ਦੀ ਆੜ ਵੇਟ ਤੁਸੀਂ ਕਿਸੇ ਰਾਜਨੀਤਿਕ ਬੰਦੇ ਦੇ ਹੱਥ ਠੋਕੇ ਬਣ ਕੇ ਰਹਿ ਜਾਓ ਜੋ ਕਿ ਬਣ ਗਏ ਸਨ। ਉਹਦੇ ਤੋਂ ਬਾਅਦ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਇਸੇ ਪ੍ਰਚਾਰ ਪ੍ਰਸਾਰ ਨੂੰ ਮੱਲ ਅਖਾੜੇ ਵੀ ਕੁਸ਼ਤੀਆਂ ਦਾ ਪ੍ਰਬੰਧ ਉਹ ਕਰਦੇ ਆ ਅਤੇ ਨੌਜਵਾਨਾਂ ਨੂੰ ਘੋਲਣ ਦਾ ਭਾਵ ਕਿ ਸਰੀਰ ਹਸਟ ਪੁਸ਼ਟ ਰਹਿਣ, ਫਿਰ ਪ੍ਰਚਾਰ ਪ੍ਰਸਾਰ ਦਾ ਸਾਰਾ ਸਿਲਸਿਲਾ ਉਹਨਾਂ ਨੇ ਚਲਾਇਆ। ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਬਾਈ ਮੰਜੀਆਂ ਦੇ ਰੂਪ ਵਿੱਚ ਹੈ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੇਲੇ ਫਿਰ ਇਹ ਜਿਹੜਾ ਹੈ ਉਹ ਮਸੰਦ ਪ੍ਰਥਾ ਜਿਹੜੀ ਸਥਾਪਿਤ ਕਰ ਦਿੱਤੀ ਗਈ, ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੇਲੇ ਤੱਕ ਇਹ ਮਸੰਦ ਵੀ ਇੰਨੇ ਕਰਪਟ ਹੋ ਗਏ ਵੀ ਗੁਰੂ ਸਾਹਿਬ ਜੀ ਨੂੰ ਇਹ ਮਸੰਦ ਪ੍ਰਥਾ ਵੀ ਬੰਦ ਕਰਨੀ ਪਈ। ਹਾਲਾਂਕਿ ਜਦੋਂ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਉਦੋਂ ਠੀਕ ਹੈ, ਇਹ ਗੁਰੂ ਗੋਬਿੰਦ ਸਿੰਘ ਤੱਕ ਪਹੁੰਚਦਿਆਂ ਇਹ ਮਸੰਦ ਪ੍ਰਥਾ ਜਿਹੜੀ ਹੈ ਉਹ ਬੜੀ ਖਤਰਨਾਕ ਹੋ ਗਈ, ਉਹ ਗੁਰੂ ਸਾਹਿਬ ਜੀ ਨੇ ਬੰਦ ਕਰਤੀ ਵੀ ਸਿੱਧੀ ਸੰਗਤ ਜਿਹੜਾ ਹੀ ਉਹ ਗੁਰੂ ਨਾਲ ਜਾਂ ਗੁਰਦੁਆਰੇ ਨਾਲ ਸਿਧਾਂਤ ਨਾਲ ਜੁੜੇ ਵੀ ਇਹ ਮਸੰਦ ਵਿੱਚੋਂ ਪਾਸੇ ਕੱਢ ਦਿੱਤੇ ਗਏ। ਉਹ ਤੋਂ ਬਾਅਦ 'ਚ ਮਹੰਤ ਪ੍ਰਣਾਲੀ ਸ਼ੁਰੂ ਹੋਈ ਗੌਰਮੈਂਟ ਅੰਗਰੇਜ਼ ਦੀ ਵੇਲੇ, ਅਤੇ ਇਹ ਮਹੰਤ ਪ੍ਰਥਾ ਮੰਜੀਆਂ ਦਾ ਅਰਥ ਵੀ ਇਹੀ ਸੀਗਾ ਪ੍ਰਚਾਰਕ, ਮਸੰਦਾਂ ਦਾ ਅਰਥ ਵੀ ਮਸਨਦ ਤੋਂ ਲਫ਼ਜ ਬਣਿਆ ਹੋਇਆ ਵੀ ਪ੍ਰਚਾਰਕ, ਮਹੰਤਾਂ ਦਾ ਅਰਥ ਵੀ ਇਹੀ ਸੀਗਾ ਵੀ ਗੁਰੂ ਸਾਹਿਬ ਜੀ ਦੀ ਪ੍ਰਚਾਰ ਪ੍ਰਸਾਰ ਦੀ ਗੱਲ, ਅਤੇ ਇਹ ਬੰਦੇ ਹੌਲੀ ਹੌਲੀ ਸਾਰੇ ਜਿਹੜੇ ਆ ਉਹ ਕਰਪਟ ਹੁੰਦੇ ਗਏ, ਅਤੇ ਗੁਰੂ ਦੀ ਗੱਲ ਨਾਲੋਂ ਇਹ ਜਿੱਥੋਂ ਇਹਨਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਸਨ ਉਹੀ ਗੱਲ ਕਰਨੀ ਸ਼ੁਰੂ, ਉਹੀ ਗੱਲ ਕਰਨੀ ਜਿਵੇਂ ਕਿ ਬ੍ਰਾਹਮਣ ਕਰਦਾ ਸੀ, ਰਾਈਟ। ਸੋ ਮਸੰਦਾਂ ਤੱਕ ਜਾਂ ਮਹੰਤਾਂ ਤੱਕ ਦਾ ਜਿਹੜਾ ਸਫ਼ਰ ਸੀ ਉਸਦੇ ਵਿੱਚ ਆਫਕੋਰਸ ਜਦੋਂ ਕੋਨਸੈਪਟ ਕ੍ਰੀਏਟ ਕੀਤਾ ਗਿਆ ਸੀ, ਮਕਸਦ ਸੀ ਪ੍ਰਚਾਰ ਦਾ, ਜਦੋਂ ਪ੍ਰਚਾਰ ਦੀ ਭਾਈ ਸਾਹਿਬ ਗੱਲ ਕਰਨੇ ਆ ਤੁਸੀਂ ਪ੍ਰਚਾਰ ਦਾ ਕੀ ਅਰਥ ਕੱਢਦੇ ਹੋ, ਪ੍ਰਚਾਰ ਦਾ ਕੀ ਮਤਲਬ ਹੈ ਕਿ ਜਾ ਕੇ ਬੋਲ ਦੇਣਾ, ਕਿਉਂਕਿ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਦੇਖਦੇ ਹਾਂ ਤਾਂ ਉਹਨਾਂ ਨੇ ਜਾ ਕੇ ਸਿੱਧ ਗੋਸ਼ਟ ਅਸੀਂ ਪੜ੍ਹਦੇ ਹਾਂ, ਪ੍ਰਚਾਰ ਉਹਨਾਂ ਨੇ ਵੀ ਕੀਤਾ, ਪਰ ਉਹ ਪ੍ਰਚਾਰ ਜੋ ਹੋਇਆ ਉਹ ਸਿਰਫ ਇਹ ਨਹੀਂ ਸੀ ਕਿ ਉਹਨਾਂ ਨੇ ਬੋਲ ਦਿੱਤਾ ਤੇ ਉਹਨਾਂ ਨੇ ਸੁਣ ਲਿਆ ਤੇ ਹੋ ਗਿਆ, ਵਾਰਤਾਲਾਪ ਹੋਇਆ। ਇਹ ਸਿਸਟਮ ਜਿਹੜਾ ਹੈਗਾ ਸੀ ਇਹ ਹੌਲੀ ਹੌਲੀ ਖਤਮ ਹੁੰਦਾ ਰਿਹਾ, ਜਦਕਿ ਸਿੱਖੀ ਦਾ ਸਿਧਾਂਤ ਹੀ ਵਾਏ ਤੋਂ ਕਿਉਂ ਤੋਂ ਸ਼ੁਰੂ ਹੋਇਆ ਜਦੋਂ ਜਨੇਊ ਦੀ ਗੱਲ ਆਉਂਦੀ। ਹੁਣ ਬੜੀ ਪਿਆਰੀ ਗੱਲ ਵੀ ਜੀ, ਵੇਖੋ ਜਪਜੀ ਸਾਹਿਬ 'ਚ ਕਿਵੇਂ ਸੁਚਿਆਰਾ ਹੋਈ ਹੈ, ਉਪਦੇਸ਼ ਹੈ ਹੀ ਨਹੀਂ ਸੀ ਅਸਲ 'ਚ, ਬਾਣੀ ਨਾ ਇਕੱਲਾ ਉਪਦੇਸ਼ ਨਹੀਂ ਸੀ, ਇਹ ਚਰਚਾ ਹੀ ਹੈ ਜੀ। ਜਿਵੇਂ ਅਸੀਂ ਬਾਣੀ 'ਚ ਇੱਕ ਵਾਕ ਪੜ੍ਹਦੇ ਹਾਂ ਬੜਾ ਪਿਆਰਾ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦਿ, ਬੜਾ ਸਿੰਪਲ ਜਿਹਾ ਫਾਰਮੂਲਾ ਬਾਬਾ ਕਬੀਰ ਜੀ ਵਰਤਦੇ ਆ ਵੀ ਰੱਬ ਦੀ ਗੱਲ ਕਰਿਆ ਕਰ ਬੰਦੇ ਆ, ਇੱਕ ਘੜੀ ਜੇ ਤੇਰੇ ਕੋਲ ਘੜੀ ਵੀ ਨਹੀਂ ਤਾਂ ਅੱਧੀ ਘੜੀ, ਅੱਧੀ ਨਹੀਂ ਤਾਂ ਅੱਧੀ ਤੋਂ ਅੱਧੀ। ਪਰ ਅੱਗੇ ਸ਼ਬਦ ਬੜਾ ਪਿਆਰਾ ਵਰਤਿਆ, ਕਹਿੰਦੇ ਭਗਤ ਨਸੇਤੀ ਗੋਸ਼ਟੇ ਚਰਚਾ ਸੰਵਾਦ,
ਕੀ ਹੈ, ਕਿਉਂ ਹੈ, ਇਹ ਕਰਾਂਗੇ ਕੀ ਹੋਏਗਾ, ਲਾਭ ਕੀ ਹੈ, ਇਹਦੇ ਨਾਲ ਪ੍ਰਾਪਤੀ ਕੀ ਹੋਏਗੀ, ਇਹ ਤਾਂ ਖਤਮ ਹੀ ਹੋ ਗਈ ਗੱਲ। ਇੱਕ ਪਾਸ਼ੜ ਉਪਦੇਸ਼ ਹੋ ਰਿਹਾ ਹੈ, ਮੰਨ ਲਓ ਮੈਂ ਅਜੇ ਇੱਕ ਕਥਾਵਾਚਕ ਹਾਂ ਤਾਂ ਮੈਂ ਜਦੋਂ ਸੰਗਤ 'ਚ ਜਾਂਦਾ ਤਾਂ ਮੈਂ ਉਹਨਾਂ ਨੂੰ ਸੁਣਾਉਂਦਾ ਵੀ ਗੁਰੂ ਸਾਹਿਬ ਇੱਦਾਂ ਕਹਿੰਦੇ ਆ, ਮਹਾਰਾਜ ਇੱਦਾਂ ਕਹਿੰਦੇ ਆ, ਸੰਗਤ ਬੈਠੀ ਸੁਣਦੀ ਰਹਿੰਦੀ ਹੈ। ਉਹ 45 ਮਿੰਟ 50 ਮਿੰਟ ਦੀ ਅੱਧੇ ਘੰਟੇ ਦੀ ਕਥਾ ਹੋਈ, ਉਹ ਐਂ ਲੱਗਦਾ ਵੀ ਜਿਵੇਂ ਇੱਕ ਰੂਟੀਨ ਜਿਹਾ ਸੀਗਾ ਵੀ ਉਹ ਨਿਭ ਗਿਆ। ਜਿਹੜੀ ਗੱਲ ਗੁਰੂ ਸਾਹਿਬ ਜੀ ਵੀ ਐਨ ਚਰਚਾ ਦੇ ਰੂਪ ਵਿੱਚ ਆਵੇ ਔਰ ਜਿਹੜੀ ਗੱਲ ਤੁਸੀਂ ਬਾਣੀ ਦੇ ਰਾਹੀਂ ਬੋਲ ਰਹੇ ਹੋ ਉਹ ਲੋਕ ਜਿਉਣ ਵੀ ਲੱਗ ਜਾਣ। ਠੀਕ, ਜਿਵੇਂ ਆਮ ਇਗਜ਼ਾਮਪਲ ਵਰਤਦੇ ਹਾਂ ਵੀ ਡਾਕਟਰ ਕੋਲ ਮੰਨ ਲਓ ਮੈਡੀਕਲ ਦਾ ਬਹੁਤ ਗਿਆਨ ਹੈ, ਔਰ ਉਹ ਕਿਸੇ ਨੂੰ ਠੀਕ ਨਹੀਂ ਕਰ ਸਕਦਾ, ਗਿਆਨ ਕੀ ਕਰੂਗਾ? ਬਿਲਕੁਲ, ਲਾ ਬਾਰੇ ਕਾਨੂੰਨ ਤਾਂ ਹੈਗਾ, ਉਹ ਕੇਸ ਤਾਂ ਲੜ ਨਹੀਂ ਸਕਦਾ ਬੰਦਾ। ਤੋ ਗੁਰੂ ਸਾਹਿਬ ਜੀ ਨੇ ਇਹ ਸੰਵਾਦ ਰਚਾਇਆ, ਇਸੇ ਸੰਵਾਦ ਵਿੱਚੋਂ ਪੰਡਿਤ ਸ਼ਿਵਦੱਤ ਵਰਗੇ ਕੱਟੜ ਬ੍ਰਾਹਮਣ ਵੀਰ ਜਿਹੜੇ ਸਨ ਉਹ ਵਾਪਸ ਸਿੱਖੀ ਵਿੱਚ ਸ਼ਾਮਲ ਹੋਏ। ਈਵਨ ਇਤਿਹਾਸ ਦੇ ਫੈਕਟ ਨੂੰ ਜਦੋਂ ਆਪਾਂ ਵੇਖਦੇ ਹਾਂ ਤਾਂ ਜਿਹੜੇ ਪੰਡਿਤ ਕਿਰਪਾ ਰਾਮ ਕਹੀ ਜਾਂਦੇ ਹਾਂ ਆਪਾਂ ਵੀ ਕਿਰਪਾ ਰਾਮ ਜੀ ਜਿਹੜੇ ਆ ਉਹ ਅਨੰਦਪੁਰ ਦੀ ਧਰਤੀ 'ਤੇ ਆਏ, ਹਾਲਾਂਕਿ ਉਹ ਪੰਡਿਤ ਕਿਰਪਾ ਰਾਮ ਨਹੀਂ ਹੈ, ਉਹ ਭਾਈ ਕਿਰਪਾ ਰਾਮ ਹੈ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਲਾਕੇ ਨੇ ਜਿਹੜੇ ਆ ਉਹ ਕਸ਼ਮੀਰ ਦੇ ਇਲਾਕੇ 'ਚ ਪ੍ਰਚਾਰਕ ਲਾਏ ਹੋਏ ਆ। ਇਹ ਉਸੇ ਪੰਡਿਤ ਸੇਵਾਦੱਤ ਦੀ ਤੀਜੀ ਪੀੜ੍ਹੀ ਵਿੱਚੋਂ ਆ ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵੇਲੇ ਸਿੱਖ ਪ੍ਰਚਾਰਕ ਬਣੇ ਸਨ। ਇਹ ਠੀਕ ਹੈ ਵੀ ਸਿੰਘ ਲਫ਼ਜ਼ ਗੁਰੂ ਗੋਬਿੰਦ ਸਿੰਘ ਤੋਂ ਬਾਅਦ 'ਚ, ਕਿਉਂਕਿ ਖਾਲਸੇ ਦੇ ਨਾਲ ਕਿਤੇ ਪਹਿਲਾਂ ਸਿੰਘ ਲਫ਼ਜ਼ ਲੱਗਾ ਆ, ਪਰ ਪਰਮਾਨੈਂਟਲੀ ਲਫ਼ਜ਼ ਇਹ ਬਾਅਦ 'ਚ ਜੁੜਿਆ ਆ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਵੀ ਅੱਜ ਸੰਵਾਦ ਵਾਲੀ ਗੱਲ ਖਤਮ ਹੋ ਗਈ ਹੈ, ਨੌਜਵਾਨ ਜਾਂਦਾ ਵੀ ਨਹੀਂ, ਤੁਸੀਂ ਅੱਜ ਸੰਵਾਦ ਕਰਨੇ ਸ਼ੁਰੂ ਕਰ ਦਿਓ ਇਹ ਜਾਣੇ ਸ਼ੁਰੂ ਹੋ ਜਾਣਗੇ। ਬਿਲਕੁਲ, ਇਸ ਨੂੰ ਪੱਖ ਨੂੰ ਵੀ ਮੈਂ ਟੱਚ ਕਰਾਂ, ਲੇਕਿਨ ਉਸ ਤੋਂ ਨਾਲ ਥੋੜ੍ਹਾ ਜਿਹਾ ਮੈਂ ਇਤਿਹਾਸ ਨੂੰ ਫਿਰ ਇਤਿਹਾਸਿਕ ਪੱਖ ਤੋਂ ਜਦੋਂ ਅਸੀਂ ਦੇਖਦੇ ਹਾਂ, ਇੱਕ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਤੁਹਾਡੇ ਤੋਂ ਜਾਣਕਾਰੀ ਲਵਾਂਗੇ ਕਿ ਸਿੰਘ ਸਭਾ ਮੂਵਮੈਂਟ ਜਦੋਂ ਸ਼ੁਰੂ ਹੋਈ ਉਸਦਾ ਮਕਸਦ ਸੀ ਕਿ ਇਹ ਜੋ ਮਹੰਤ ਜੋ ਕਰਦੇ ਸੀ ਇਹ ਕੰਮ ਖਤਮ ਹੋਣ, ਜਿਹੜੇ ਈਵਨ ਬੁੱਤ ਪ੍ਰਸਤੀ ਜਿਹੜੀ ਸ਼ੁਰੂ ਹੋ ਗਈ ਸੀ ਸ੍ਰੀ ਦਰਬਾਰ ਸਾਹਿਬ ਵਿੱਚ ਵੀ ਇਹ ਕੰਮ ਸਥਾਪਿਤ ਹੋ ਗਈਆਂ ਮੂਰਤੀਆਂ, ਉਸ ਤੋਂ ਬਾਅਦ ਇੱਥੇ ਇਹ ਸਭ ਕੁਝ ਚੱਲਦਾ ਸੀ, ਇਸ ਨੂੰ ਖਤਮ ਕਰਨ ਦਾ ਮਕਸਦ ਸੀ। ਓਕੇ, ਅਤੇ ਗੁਰੂ ਸਾਹਿਬ ਦਾ ਜਿਹੜਾ ਇਹ ਸਿਸਟਮ ਸੀ ਇਹ ਕਦੋਂ ਤੋਂ ਕਰਪਟ ਹੋਣਾ ਸ਼ੁਰੂ ਹੋਇਆ, ਜਿਹਦੇ ਵਿੱਚ ਕਿ ਸਿਰਫ ਪ੍ਰਚਾਰ ਦਾ ਮਕਸਦ ਇਹ ਹੋ ਗਿਆ ਕਿ ਇੱਕ ਵਿਅਕਤੀ ਜਿਸ ਨੂੰ ਕੁਝ ਗਿਆਨ ਉਸਨੇ ਪ੍ਰਾਪਤ ਕਰ ਲਿਆ ਉਸਨੂੰ ਸਿਰਫ ਜਾ ਕੇ ਬੋਲ ਦੇਣਾ ਅਤੇ ਲੋਕ ਸੁਣ ਲੈਣ, ਇਸ ਦਾ ਕੋਈ ਇਤਿਹਾਸਿਕ ਪੱਖ ਸਾਨੂੰ ਮਿਲਦਾ? ਇਸ ਬਾਰੇ ਆਪ ਤੋਂ ਜਾਣਕਾਰੀ ਲੈਣੀ ਹੈ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਤੁਸੀਂ ਸ਼ੌਨਬੈਕ ਕ੍ਰਿਸਟਲ ਸ਼ੈਂਡਲੀਅਰਸ ਬਕਿੰਗਮ ਪੈਲੇਸ, ਵਾਈਟ ਹਾਊਸ ਅਤੇ ਉੱਚ ਕੋਟੀ ਦੇ ਘਰਾਂ ਵਿੱਚ ਵੇਖੋਗੇ। ਸ਼ੌਨਬੈਕ ਸ਼ੈਂਡਲੀਅਰਸ ਕ੍ਰਿਸਟਲ ਦੀ ਮਨਮੋਹਕਤਾ ਨੂੰ ਪੇਸ਼ ਕਰਦੇ ਹਨ। ਤੁਸੀਂ ਆਪਣੇ ਘਰ ਲਈ ਇਸ ਨੂੰ ਚੁਣਨ ਤੋਂ ਖੁੰਝਣਾ ਨਹੀਂ। ਦ ਲਾਈਟਿੰਗ ਵੇਅਰ ਹਾਊਸ ਕੈਨੇਡਾ ਵਿੱਚ ਸ਼ੌਨਬੈਕ ਸ਼ੈਂਡਲੀਅਰਸ ਦਾ ਸਭ ਤੋਂ ਵੱਡਾ ਸ਼ੋਰੂਮ ਹੈ, ਵੈਸਟ ਕੋਸਟ ਦੇ ਸਭ ਤੋਂ ਉੱਤਮ ਲਾਈਟਿੰਗ ਸ਼ੋਰੂਮ ਆਰਟਸ ਅਵਾਰਡਸ ਦਾ ਵਿਜੇਤਾ। ਦ ਲਾਈਟਿੰਗ ਵੇਅਰ ਹਾਊਸ, 12420 ਬ੍ਰਿਜਪੋਰਟ ਰੋਡ, ਰਿਚਮੰਡ। ਭਾਈ ਨਛੱਤਰ ਸਿੰਘ ਜੀ ਨਾਲ ਸਾਂਝ ਪਾ ਰਹੇ ਹਾਂ ਜੀ, ਅਤੇ ਬਹੁਤ ਹੀ ਮਹੱਤਵਪੂਰਨ ਵਿਸ਼ੇ 'ਤੇ ਗੱਲਬਾਤ ਚੱਲ ਰਹੀ ਹੈ ਕਿ ਅੱਜ ਅਸੀਂ ਗੁਰਦੁਆਰਿਆਂ ਦੇ ਵਿੱਚ ਜੋ ਕੁਝ ਦੇਖ ਰਹੇ ਹਾਂ ਇਹ ਪਰੰਪਰਾਵਾਂ, ਇਹ ਟ੍ਰੈਡੀਸ਼ਨਸ ਜਾਂ ਅੱਜ ਪ੍ਰਚਾਰ ਦਾ ਮਾਧਿਅਮ ਜੋ ਹੈ ਜਾਂ ਸਾਧਨ ਜੋ ਬਣ ਚੁੱਕਿਆ ਹੈ ਉਸ ਦੇ ਵਿੱਚ ਕੀ ਕੁਝ ਚੇਂਜਸ ਲਿਆਉਣ ਦੀ ਲੋੜ ਹੈ? ਸੋ ਆਓ ਕੁਝ ਹੋਰ ਜਾਣਕਾਰੀ ਲੈਂਦੇ ਹਾਂ ਇਤਿਹਾਸਿਕ ਪੱਖ ਤੋਂ। ਜੀ ਭਾਈ ਸਾਹਿਬ, ਸੋ ਸਿੰਘ ਸਭਾ ਮੂਵਮੈਂਟ ਤੋਂ ਪਹਿਲਾਂ ਇਹ ਕਰਪਸ਼ਨ ਜਿਹੜੀ ਨਜ਼ਰ ਆਈ ਸੀ, ਸਿੰਘ ਸਭਾ ਨੇ ਤਾਂ ਕਹਿੰਦੇ ਜੀ ਸਭ ਕੁਝ ਕਲੀਨ ਕਰ ਦਿੱਤਾ, ਇਸ ਨੂੰ ਖਤਮ ਕਰਨ ਦਾ ਮਕਸਦ ਹੀ ਇਹ ਸੀ ਕਿ ਜੋ ਗਿਰਾਵਟ ਆ ਚੁੱਕੀ ਹੈ ਖਤਮ ਹੋ ਜਾਏ, ਇੱਕ ਨਵੀਂ ਸੋਚ ਜੋ ਹੈ ਉਜਾਗਰ ਹੋਏ, ਪਰ ਕੀ ਉਹ ਇਸਦਾ ਮਤਲਬ ਕਾਮਯਾਬ ਨਹੀਂ ਹੋਏ ਕਿ ਉਸ ਸਮੇਂ ਦੇ ਵਿੱਚ ਜਿਹੜੀ ਇਹ ਪੁਰਾਤਨ ਸੋਚ ਇੰਨੀ ਘੜ ਗਈ ਸੀ ਸਾਡੇ ਮਨਾਂ ਦੇ ਵਿੱਚ ਕਿ ਉਹੀ ਬਾਅਦ ਦੇ ਵਿੱਚ ਇੱਕ ਵੱਖਰੇ ਰੂਪ ਵਿੱਚ ਆ ਗਈ? ਹਾਂ, ਉਹਦਾ ਵੀਰ ਜੀ ਇਹ ਆ ਵੀ ਜਦੋਂ ਕੋਈ ਬੰਦਾ ਕਿਸੇ ਮੂਵਮੈਂਟ ਨੂੰ ਸਿਰਜਦਾ ਆ ਜਾਂ ਉਹਦੇ ਧਿਆਨ 'ਚ ਕੁਛ ਗੱਲਾਂ ਹੁੰਦੀਆਂ ਆ ਵੀ ਇਹ ਚੀਜ਼ਾਂ ਕੌਮ ਦੇ ਵਿੱਚ ਫਾਲਤੂ ਆ ਰਹੀਆਂ ਵਾ, ਇਹਦੇ ਨਾਲ ਆਉਣ ਵਾਲੇ 20 ਸਾਲਾਂ ਬਾਅਦ 30 ਸਾਲਾਂ ਬਾਅਦ ਨੁਕਸਾਨ ਹੋਏਗਾ, ਤਾਂ ਉਦੋਂ ਮੂਵਮੈਂਟ ਸਿਰਜੀ ਜਾਂਦੀ ਹੈ, ਉਹ ਬੰਦੇ ਬੜੀ ਤਨਦੇਹੀ ਨਾਲ ਕੰਮ ਕਰਦੇ ਆ ਔਰ ਉਹ ਕਾਮਯਾਬ ਵੀ ਹੁੰਦੇ ਆ ਜੀ। ਸਮਾਂ ਪਾ ਕੇ ਉਹ ਗੱਲਾਂ ਹੌਲੀ ਹੌਲੀ ਲੋਕਾਂ ਦੇ ਜ਼ਿਹਨ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਠੀਕ, ਜਿਹੜਾ ਵਿਰੋਧੀ ਧਿਰ ਹੁੰਦੀ ਹੈ, ਜਿਹਨੂੰ ਲੱਗਦਾ ਹੁੰਦਾ ਵੀ ਮੈਂ ਇਸ ਮੂਵਮੈਂਟ ਕਰਕੇ ਬਿਲਕੁਲ ਫੇਲ ਹੋ ਗਿਆ, ਉਹ ਕੰਮ ਬੰਦ ਨਹੀਂ ਕਰਦਾ, ਉਹ ਆਪਣੇ ਤਰੀਕੇ ਨੂੰ ਵੀ ਚਲੋ ਠੀਕ ਹੈ ਵੀ ਇੱਕ ਤਰੀਕਾ ਆ ਜੰਗ ਲੜਨ ਦਾ ਵੀ ਕਿਤੇ ਜੇ ਵਿਰੋਧੀ ਸਿਆਣਾ ਹੋ ਗਿਆ ਤਾਂ 2 ਘੜੀਆਂ ਲਈ ਆਪਣੇ ਆਪ ਨੂੰ ਡਿਫੈਂਸ 'ਤੇ ਪਿੱਛੇ ਲੈ ਆਓ, ਜਦੋਂ ਇਹ ਥੋੜ੍ਹਾ ਜਿਹਾ ਅਵੇਸਲਾ ਜਿਹਾ ਹੋਏਗਾ ਫਿਰ ਆਪਾਂ ਆਪਣੀ ਗੱਲ ਜਿਹੜੀ ਹੈ। ਸਿੰਘ ਸਭਾ ਲਹਿਰ ਨੇ ਬਹੁਤ ਵੱਡਾ ਕਾਰਜ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ, ਉਹਨਾਂ ਬੰਦਿਆਂ ਨੇ ਦਿਨ ਰਾਤ ਇੱਕ ਕਰਕੇ ਈਵਨ ਦਰਬਾਰ ਸਾਹਿਬ ਦੇ ਅੰਦਰ ਗੱਦੇ ਲੱਗ ਜਾਣੇ ਜੀ। ਉਹਦੇ ਤੋਂ ਬਾਅਦ ਹੌਲੀ ਹੌਲੀ ਕੌਮ ਜਿਹੜੀ ਹੈ ਵੀ ਉਹ ਸਿੰਘ ਸਭਾ ਨੂੰ ਤਾਂ ਚੇਤੇ ਕਰ ਰਹੇ ਹਾਂ ਆਪਾਂ ਵੀ ਸਿੰਘ ਸਭਾ ਨੇ ਇੱਦਾਂ ਕੀਤਾ ਜਾਂ ਸਾਡੇ ਬੰਦੇ, ਸਿੰਘ ਸਭਾ ਤੋਂ ਬਾਅਦ ਅਸੀਂ ਕਿਹੜੇ ਵੇਲੇ ਗੁਰਦੁਆਰਿਆਂ ਦੇ ਵਿੱਚ ਲੈਟਰੀਆਂ ਦੀ ਪੂਜਾ ਹੋਣ ਲੱਗ ਪਈ, ਮਤਲਬ ਕਿਸ ਪੱਧਰ ਤੱਕ ਲੋਕ ਥੱਲੇ ਆ ਗਏ ਹੋਣਗੇ ਅੰਦਾਜ਼ਾ ਲਾਓ। ਈਵਨ ਗੁਰਦੁਆਰਿਆਂ ਦੇ ਨਾਲ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੀ ਠੀਕ ਹੈ ਵੀ ਅਸੀਂ ਸੰਭਾਲ ਕਰਦੇ ਹਾਂ, ਉਹ ਬੜੀ ਚੰਗੀ ਗੱਲ ਹੈ,
ਪਰ ਉਹਨਾਂ ਨਿਸ਼ਾਨੀਆਂ ਦੇ ਮਗਰ ਇੰਨਾ ਪਾਗਲ ਹੋ ਜਾਣਾ ਵੀ ਸਾਨੂੰ ਗੁਰੂ ਦਾ ਸ਼ਬਦ ਹੀ ਭੁੱਲ ਜਾਣਾ, ਸਿਧਾਂਤ ਹੀ ਭੁੱਲ ਜਾਣਾ, ਇਹ ਸਾਰਾ ਕੁਝ ਵਰਤਾਰਾ ਜਿਹੜਾ ਕੌਮ ਦੇ ਵਿੱਚ ਇੱਕ ਟਰਨ ਬਾਈ ਟਰਨ ਜਿਹੜਾ ਆ ਉਹ ਚੱਲਿਆ। ਸੋ ਇਹ ਸਿੰਘ ਸਭਾ ਮੂਵਮੈਂਟ ਤੋਂ ਬਾਅਦ ਹੀ ਚੱਲਿਆ? ਹਾਂ, ਬਾਅਦ 'ਚ ਚੱਲਿਆ, ਬੜੀ ਬੁਰੀ ਤਰ੍ਹਾਂ ਨਾਲ ਚੱਲਿਆ। ਈਵਨ ਸਾਡੀ ਅਕਾਲ ਤਖ਼ਤ ਦੀ ਰਹਿਤ ਮਰਿਆਦਾ 'ਚ ਬਕਾਇਦਾ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਕਾਬਲੇ 'ਤੇ ਜੀ ਕਿਸੇ ਦਾ ਪ੍ਰਕਾਸ਼ ਨਹੀਂ, ਹਾਂ ਕੋਈ ਪ੍ਰਕਾਸ਼ ਨਹੀਂ ਹੋ ਸਕਦਾ, ਕਿਸੇ ਨੂੰ ਮੱਥਾ ਨਹੀਂ ਟੇਕਣਾ, ਕਿਸੇ ਨੂੰ ਸਜਦਾ ਨਹੀਂ ਕਰਨਾ। ਪਰ ਤੁਹਾਨੂੰ ਪੰਜਾਬ ਵਿੱਚ ਹੀ ਇੰਨੀਆਂ ਥਾਵਾਂ ਤੁਹਾਨੂੰ ਜਿਹੜੀਆਂ ਵਾ ਉਹ ਬਹੁਤੀਆਂ ਫੇਮਸ ਹੋਈਆਂ ਮਿਲ ਜਾਣਗੀਆਂ, ਜਿਨ੍ਹਾਂ ਨੂੰ ਲੋਕ ਪੰਥ ਦਰਦੀ ਵੀ ਮੰਨੀ ਜਾਂਦੇ ਆ, ਗੁਰੂ ਦੇ ਪ੍ਰਚਾਰਕ ਵੀ ਮੰਨੀ ਜਾਂਦੇ ਆ, ਇਹ ਵੀ ਕਹੀ ਜਾਂਦੇ ਆ ਬ੍ਰਹਮ ਗਿਆਨੀ ਇਹਨਾਂ ਨੇ ਬੜਾ ਪੰਥ ਦਾ ਦਰਦ ਔਰ ਬੜਾ ਇੱਕ ਹੱਲਾ ਮਾਰਿਆ ਪ੍ਰਚਾਰ ਲਈ, ਉਹਨਾਂ ਥਾਵਾਂ 'ਤੇ ਗੁਰੂ ਸਾਹਿਬ ਜੀ ਦੇ ਸਾਰੇ ਉਲਟੋ ਕਰਮ ਹੋਈ ਜਾਂਦੇ ਆ। ਤੋ ਇਹ ਅਵੇਸ਼ਲਾਪਨ ਹੁੰਦਾ ਆ, ਵਿਰੋਧੀ ਦੀ ਚਾਲ ਹੁੰਦੀ ਹੈ, ਹੌਲੀ ਹੌਲੀ ਫਿਰ ਜਦੋਂ ਬੰਦਾ ਡਬਲ ਮਾਈਂਡਡ ਜਿਹਾ ਹੋ ਜਾਂਦਾ, ਚਾਣਕੀਆ ਕਹਿੰਦਾ ਵੀ ਤੁਸੀਂ ਦੁਸ਼ਮਣ ਨਾਲ ਜੇ ਹਾਰ ਜਾਂਦੇ ਹੋ ਉਹਨੂੰ ਦੁਬਧਾ 'ਚ ਪਾ ਦਿਓ, ਠੀਕ ਵੀ ਉਹਨੂੰ ਦੁਚਿੱਤੀ 'ਚ ਪਾ ਦਿਓ। ਸੋ ਇਹੀ ਸਮਾਂ ਸੀ ਜੀ ਅੰਗਰੇਜ਼ਾਂ ਦਾ ਸਮਾਂ ਜਦੋਂ ਬ੍ਰਹਮ ਗਿਆਨੀਆਂ ਦਾ ਵੀ ਜ਼ਿਆਦਾ ਪਸਾਰਾ ਹੋਣਾ ਸ਼ੁਰੂ ਹੋ ਗਿਆ? ਬਿਲਕੁਲ ਬਿਲਕੁਲ, ਐਗਜੈਕਟਲੀ। ਤੁਸੀਂ ਉਹਨਾਂ ਸਾਰੇ ਵੇਲਿਆਂ 'ਚ ਵੇਖੋ ਵੀ ਸ਼ਬਦ ਗੁਰੂ ਨਾਲੋਂ ਤੋੜ ਕੇ ਵਿਅਕਤੀ ਨੂੰ ਗੁਰੂ ਬਣਾ ਕੇ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ, ਅਤੇ ਵਿਅਕਤੀ ਗੁਰੂ ਬਣਨ ਤੋਂ ਬਾਅਦ ਫਿਰ ਇਹ ਸਾਰਾ ਵਰਤਾਰਾ ਕੌਮ 'ਚ ਇੱਕ ਵਾਪਰਿਆ ਵੀ ਇਸ ਤਰ੍ਹਾਂ ਦੀ ਜਿਹੜੀ ਸਿਲਸਿਲਾ ਜਿਹੜਾ ਉਹ ਹੋਂਦ 'ਚ ਆ ਗਿਆ ਵੀ ਬੰਦਿਆਂ ਦੇ ਗਾੜੀ ਲੋਕ ਸਿਰ ਸੁੱਟਣ ਲੱਗ ਪਏ, ਗੁਰਬਾਣੀ ਦੀਆਂ ਕੋਟੇਸ਼ਨਾਂ ਆਪਣੇ ਢੰਗ ਨਾਲ ਲੋਕ ਵਰਤਣ ਲੱਗ ਪਏ। ਅਤੇ ਗੱਲ ਜਿਹੜੀ ਆਪਾਂ ਚੈੱਕ ਕਰ ਰਹੇ ਸੀ ਵੀ ਗੁਰਦੁਆਰੇ ਦੇ ਹੁਣ ਪ੍ਰਚਾਰ ਤਾਂ ਇਹ ਸ਼ੁਰੂ ਹੋ ਗਿਆ, ਫਿਰ ਇੱਥੋਂ ਤੱਕ ਪ੍ਰਚਾਰ ਦੀਆਂ ਗੱਲਾਂ 'ਚ ਵੀ ਆ ਗਈ ਗੱਲ ਵੀ ਗੁਰਦੁਆਰੇ ਬੰਦੇ ਜਾਂਦੇ ਰਹੇ ਅਤੇ ਉਹਨਾਂ ਨੂੰ ਕਿਸੇ ਨੇ ਸਵਾਹ ਦੀ ਪੁੜੀ ਦੇ ਦਿੱਤੀ, ਕਿਸੇ ਨੇ ਕੋਈ ਫਲ ਫਰੂਟ ਦੇ ਦਿੱਤਾ, ਕਿਸੇ ਨੇ ਇੱਦਾਂ ਵੀ ਗੁਰਦੁਆਰਾ ਆਇਆ ਅਤੇ ਉਹ ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾ ਕੇ ਮੁੜ ਗਿਆ ਕਿ ਗੁਰੂ ਸ਼ਬਦ ਨਾਲ ਤੱਕ ਜਾਂ ਜਿੱਥੋਂ ਤੱਕ ਉਹ ਪਹੁੰਚਿਆ ਹੀ ਨਹੀਂ। ਤੋ ਇਹ ਸਾਰਾ ਸਿਲਸਿਲਾ ਬੰਦਿਆਂ ਦੀ ਪੂਜਾ ਵਾਲਾ, ਵਿਅਕਤੀ ਦੀ ਪੂਜਾ ਵਾਲਾ ਅਤੇ ਗੁਰੂ ਸਿਧਾਂਤ ਨਾਲੋਂ ਤੋੜਨ ਵਾਲਾ, ਫਿਰ ਪੂਰਨ ਤੌਰ 'ਤੇ ਵਿਰੋਧੀ ਨੇ ਆਪਣੇ ਬੰਦੇ ਫਿੱਟ ਕਰਕੇ, ਇੰਝ ਕਹਿ ਲਓ ਸਿੱਧਾ ਜਿਹਾ ਵੀ ਉਹਨਾਂ ਆਪਣੇ ਬੰਦੇ ਤਿਆਰ ਕਰਕੇ ਵੀ ਤੁਹਾਨੂੰ ਸ਼ਬਦ ਗੁਰੂ ਦਾ ਖਹਿੜਾ ਛੱਡੋ, ਤੁਹਾਨੂੰ ਬੰਦਾ ਹੀ ਮੁਕਤ ਕਰ ਸਕਦਾ ਆ। ਹਾਲਾਂਕਿ ਇਹ ਗੱਲਾਂ ਪਤਾ ਨਹੀਂ ਕਿਉਂ ਬਾਣੀ ਦੀਆਂ ਨਜ਼ਰਅੰਦਾਜ਼ ਕਰ ਦਿੱਤੀਆਂ ਗਈਆਂ ਵੀ ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ, ਵੀ ਇਹਦੇ ਕੋਈ ਬਹੁਤੇ ਔਖੀ ਗੱਲ ਨਹੀਂ ਸੀ ਸਿੱਧੀ ਜੀ ਗੱਲ। ਤੋ ਇਹ ਸਾਰਾ ਬਾਬਾਵਾਦ ਜਿਹੜਾ ਆ, ਡੇਰਾਵਾਦ ਜਿਹੜਾ ਆ, ਜਾਂ ਇਹ ਇੱਕ ਨਕਲੀ ਸਰੀਕ ਬਣ ਕੇ ਪੈਦਾ ਜਿਹੜੇ ਹੋਏ, ਇਹਨਾਂ ਨੇ ਵੀ ਗੁਰਦੁਆਰਿਆਂ 'ਚੋਂ ਅਸਲੀ ਪ੍ਰਚਾਰ ਨੂੰ ਜਿਹੜਾ ਪੂਰਾ ਥੰਮ ਲਾਇਆ, ਰੋਕਿਆ ਇੱਕ ਵਾਰ ਪੂਰੀ ਤੌਰ 'ਤੇ। ਸਿੰਘ ਸਭਾ ਮੂਵਮੈਂਟ 'ਤੇ ਇੱਕ ਜਾਗਰਤੀ ਲਿਆਂਦੀ ਕਿ ਉਹ ਮਹੰਤਾਂ ਨੂੰ ਤਾਂ ਕੱਢਤਾ, ਸਰੀਰਕ ਤੌਰ 'ਤੇ ਉਹ ਬਾਹਰ ਨਿਕਲ ਗਏ, ਲੇਕਿਨ ਜੋ ਮਾਨਸਿਕ ਸੋਚ ਸੀ ਸੁਰਤ ਸੀ, ਪ੍ਰਚਲਿਤ ਰਹੀ ਸੁਰਤ ਜਿਹੜੀ ਸੀ, ਹਾਂ ਉਹ ਉਸਨੂੰ ਹੁਣ ਲੈ ਕੇ ਆਵਾਂਗਾ ਜੀ ਮੈਂ ਹੁਣ ਦੇ ਸਮੇਂ ਦੇ ਵਿੱਚ, ਕਿਉਂਕਿ ਉਹ ਜੋ ਉਸ ਸਮੇਂ ਪ੍ਰਚਾਰ ਹੁੰਦਾ ਸੀ, ਜੋ ਗੁਰੂ ਸਾਹਿਬ ਨੇ ਜੋ ਸਿਧਾਂਤ ਨੇ ਸਾਡੇ ਉਹਨਾਂ ਤੋਂ ਸਾਨੂੰ ਜੋੜਿਆ ਸੀ, ਪਰ ਅੱਜ ਪਰੰਪਰਾਵਾਂ ਅਤੇ ਟ੍ਰੈਡੀਸ਼ਨਸ ਦੇ ਨਾਂ ਦੇ ਉੱਤੇ ਉਹੀ ਚੀਜ਼ਾਂ ਸਾਡੇ ਗੁਰਦੁਆਰਿਆਂ 'ਚ ਵੀ ਆ ਗਈਆਂ। ਤੁਸੀਂ ਸਵਾਹ ਦਾ ਜ਼ਿਕਰ ਕੀਤਾ ਤਾਂ ਈਵਨ ਸ੍ਰੀ ਦਰਬਾਰ ਸਾਹਿਬ ਤੋਂ ਵੀ ਜਿੱਥੇ ਮੱਥਾ ਲੋਕ ਟੇਕਦੇ ਨੇ ਜਾ ਕੇ, ਜਿੱਥੇ ਅਸੀਂ ਜੋੜੇ ਘਰ ਬਣਾਏ ਨੇ, ਉੱਥੇ ਵੀ ਹੁਣ ਉਹ ਪੂੜੀਆਂ ਦਿੱਤੀਆਂ ਜਾਂਦੀਆਂ ਨੇ ਕਿ ਇਹ ਅਸੀਂ ਸਾਰਾ ਇਕੱਤਰ ਕੀਤਾ ਦਰਬਾਰ ਸਾਹਿਬ ਤੋਂ ਜਿਹੜਾ ਕੂੜਾ ਹੈਗਾ ਇਸ ਨੂੰ ਘਰ ਲਿਜਾਓ, ਇਸ ਨੂੰ ਛਿੜਕੋ, ਜਾਂ ਹੋਰ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਸੀ ਇਹ ਵੀ ਚੱਲ ਰਹੀਆਂ ਨੇ। ਸੋ ਇਹ ਜਿਹੜਾ ਪ੍ਰਬੰਧਕ ਢਾਂਚਾ ਸੀ, ਕਿਉਂਕਿ ਅਕਾਲ ਤਖ਼ਤ ਜਿਹੜਾ ਸਾਡਾ ਇੱਕ ਉਹ ਥਾਂ ਸੀ ਜਿੱਥੋਂ ਕਿ ਸਾਨੂੰ ਰਾਜਨੀਤਿਕ ਸਾਡੀ ਜਿਹੜਾ ਮੀਰੀ ਪੀਰੀ ਦਾ ਕੋਨਸੈਪਟ ਗੁਰੂ ਨੇ ਸ਼ੁਰੂ ਕੀਤਾ ਸੀ, ਇੱਥੋਂ ਸਾਨੂੰ ਉੱਥੋਂ ਇੱਕ ਹਦਾਇਤ ਮਿਲਦੀ ਸੀ, ਇੱਕ ਸਾਨੂੰ ਨਜ਼ਰ ਆਉਂਦਾ ਸੀ ਰਸਤਾ ਕਿ ਉੱਥੋਂ ਸਾਨੂੰ ਕੁਛ ਅੱਗਿਓਂ ਇੱਕ ਡਾਇਰੈਕਸ਼ਨ ਮਿਲੇਗੀ। ਪਰ ਉਹੀ ਚੀਜ਼ਾਂ ਜਿਹੜੀਆਂ ਜਿੱਥੋਂ ਅਸੀਂ ਮੁਨਕਰ ਹੋ ਕੇ ਸਿੰਘ ਸਭਾ ਲਹਿਰ ਕੀਤੀ ਜਾਂ ਸਭ ਨੇ ਰਲ ਕੇ ਕਿਹਾ ਕਿ ਪ੍ਰਬੰਧਕੀ ਢਾਂਚੇ ਨੂੰ ਚੇਂਜ ਕੀਤਾ ਜਾਏ, ਉਹੀ ਚੀਜ਼ਾਂ ਮੁੜ ਤੋਂ ਅੱਜ ਸਾਡੇ 'ਤੇ ਪਾਰੂ ਹੋ ਗਈਆਂ। ਸੋ ਇਹ ਜੋ 1920 ਤੋਂ ਬਾਅਦ ਦਾ ਸਫ਼ਰ ਜਿਹੜਾ ਹੁਣ ਤੱਕ ਦਾ ਸਫ਼ਰ, ਥੋੜ੍ਹਾ ਜਿਹਾ ਇਸ ਨੂੰ ਟੱਚ ਕਰ ਲਈਏ ਕਿ ਇਹਦੇ ਵਿੱਚ ਤੁਸੀਂ ਬਾਬਾ ਡੈਮ ਦੀ ਗੱਲ ਕੀਤੀ, ਉਹ ਪ੍ਰਚਾਰ ਹੋ ਗਿਆ, ਲੋਕਾਂ ਨੇ ਲੋਕਾਂ ਨਾਲ ਜੁੜਨਾ ਸ਼ੁਰੂ ਹੋ ਗਏ, ਹਾਂ ਸਹਾਰਾ ਗੁਰਬਾਣੀ ਦਾ, ਲੇਕਿਨ ਪਿੱਛੇ ਕੁਝ ਹੋਰ ਚੀਜ਼ ਚੱਲਦੀ ਸੀ। ਤੋ ਇਹਦੇ ਵਿੱਚ ਜਿਹੜਾ ਇਹ 50-60 ਸਾਲ ਦਾ ਸਫ਼ਰ ਹੈ ਭਾਈ ਸਾਹਿਬ, ਇਹਨੂੰ ਥੋੜ੍ਹਾ ਜਿਹਾ ਟੱਚ ਕਰਕੇ ਤੁਸੀਂ ਕੀ ਦੇਖਦੇ ਹੋ ਕਿ ਇੱਥੇ ਤਾਂ ਐਜੂਕੇਸ਼ਨ ਵੀ ਹੋ ਗਈ, ਪ੍ਰਚਾਰ ਵੀ ਹੋ ਗਿਆ, ਲੋਕਾਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਅਸੈਸਿਬਿਲਿਟੀ ਹੋ ਗਈ ਕਿ ਤੁਹਾਨੂੰ ਹੋਰ ਨੌਲੇਜ ਮਿਲ ਸਕਦੀ ਹੈ, ਤੋ ਇੱਥੇ ਕੀ ਕਾਰਨ ਹੋਇਆ ਕਿ ਲੋਕਾਂ ਨੇ ਇਹਨਾਂ ਚੀਜ਼ਾਂ ਨੂੰ ਅਸੈਪਟ ਕਰਨਾ ਸ਼ੁਰੂ ਕਰ ਦਿੱਤਾ? ਵੇਖੋ ਵੀਰ ਜੀ, ਜਿਹੜੀ ਵਿੱਦਿਆ ਆ ਨਾ, ਐਜੂਕੇਸ਼ਨ ਹੈ ਜਿਹੜੀ, ਉਹ ਜਿਹੜਾ ਵੀ ਬੰਦਾ ਜਿਸ ਵੀ ਖੇਤਰ ਦੀ ਪੜ੍ਹਾਈ ਕਰਦਾ, ਉਹਦਾ ਧਿਆਨ ਸਿਰਫ ਉਨੇ ਥਾਂ 'ਚ ਹੀ ਹੁੰਦਾ ਹੈ ਜੀ। ਵਿੱਦਿਆ ਦੇ ਨਾਲ ਕਦੀ ਵੀ ਚੰਗੇ ਮਨੁੱਖ ਦੀ ਘਾੜਤ ਨਹੀਂ ਘੜੀ ਜਾਂਦੀ, ਇਹ ਗਰੰਟੀ ਹੈ ਜੀ। ਕਿਉਂਕਿ ਜੇ ਤਾਂ ਵਿੱਦਿਆ ਨਾਲ ਚੰਗੀ ਘਾੜਤ ਘੜੀ ਜਾਂਦੀ ਹੁੰਦੀ ਤਾਂ ਮਾੜਾ ਡਾਕਟਰ ਕਦੀ ਪੈਦਾ ਹੀ ਨਾ ਹੁੰਦਾ, ਕਿਉਂਕਿ ਡਾਕਟਰ ਪੜ੍ਹਿਆ ਲਿਖਿਆ ਹੀ ਬਣਦਾ ਜੀ। ਚੰਗਾ ਵਕੀਲ ਹੀ ਬਣਦਾ, ਮਾੜਾ ਵਕੀਲ ਕਦੇ ਪੈਦਾ ਨਾ ਹੁੰਦਾ। ਵੱਡੇ ਵੱਡੇ ਜਿੰਨੇ ਵੀ ਦੇਸ਼ ਦੇ ਅੱਜ ਦੁਨੀਆ ਪੱਧਰ ਦੇ ਨੁਕਸਾਨ ਹੋ ਰਹੇ, ਉਹ ਅਨਪੜ੍ਹ ਦੇ ਹੱਥੋਂ ਨਹੀਂ ਹੋ ਰਹੇ, ਉਹ ਵੈੱਲ ਐਜੂਕੇਟਡ ਬੰਦਿਆਂ ਦੇ ਹੱਥੋਂ ਹੀ ਹੋ ਰਹੇ ਆ। ਠੀਕ,
ਈਵਨ ਪਰਮਾਣੂ ਵਰਗਾ ਹਥਿਆਰ ਵੀ ਕਿਸੇ ਅਨਪੜ੍ਹ ਬੰਦੇ ਨੇ ਨਹੀਂ ਬਣਾਤਾ, ਉਹ ਵੀ ਪੜ੍ਹਿਆ ਲਿਖਿਆ ਨੇ ਔਰ ਬੜੇ ਦਿਮਾਗ ਵਾਲਿਆਂ ਨੇ ਬਣਾਇਆ, ਆਮ ਬੰਦੇ ਦੀ, ਭਾਵੇਂ ਕਿ ਉਹਦੇ ਨਾਲ ਨੁਕਸਾਨ ਉਹਦਾ ਆਪਣਾ ਵੀ ਇੱਕ ਦਿਨ ਹੋਏਗਾ ਜੀ। ਪਰ ਇਹ ਸਾਰੀਆਂ ਚੀਜ਼ਾਂ ਖੋਜਾਂ ਪੜ੍ਹਿਆਂ ਲਿਖਿਆਂ ਦੇ ਵਿੱਚ, ਇਸੇ ਕਰਕੇ ਗੁਰੂ ਸਾਹਿਬ ਜੀ ਨੇ ਬਾਣੀ 'ਚ ਜ਼ਿਕਰ ਕੀਤਾ ਸੀ ਗੁਰਪ੍ਰਸਾਦੀ ਵਿਦਿਆ ਵਿਚਾਰੇ, ਤੂੰ ਪੜ੍ਹਾਈ ਦੇ ਨਾਲ ਨਾਲ ਗੁਰੂ ਦੀ ਬਖਸ਼ਿਸ਼ ਨੂੰ ਜ਼ਰੂਰ ਨਾਲ ਰੱਖਣਾ ਆ, ਤਾਂ ਕਿ ਤੇਰੀ ਕੀਤੀ ਹੋਈ ਪੜ੍ਹਾਈ ਸਮਾਜ ਦੇ ਭਲੇ ਵਾਸਤੇ ਤਾਂ ਹੋਵੇ, ਨਾ ਕਿ ਸਮਾਜ ਦਾ ਕੋਈ ਨੁਕਸਾਨ ਕਰੇ ਜੀ। ਹੁਣ ਗੁਰਪ੍ਰਸਾਦੀ ਵਿਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਨ, ਆਪਾਂ ਮਧੇ ਆਪ ਪ੍ਰਕਾਸ਼ਿਆ, ਹੁਣ ਵੀ ਆਪਣੇ ਅੰਦਰੋਂ ਆਪੇ ਦੀ ਭਾਲ ਕਰਨੀ ਜੀ ਵੀ ਮੈਂ ਇਹ ਕੀ ਕਰ ਰਿਹਾ ਜਾਂ ਇਹਦਾ ਲਾਭ ਕੀ ਹੋਏਗਾ ਸਮਾਜ ਨੂੰ, ਇਹਦਾ ਫਾਇਦਾ ਜਾਂ ਨੁਕਸਾਨ ਕੀ ਹੋਏਗਾ। ਉੱਥੇ ਫਿਰ ਕੀ ਹੋਇਆ ਵੀ ਪੜ੍ਹੇ ਲਿਖੇ ਬੰਦੇ ਤਾਂ ਜ਼ਰੂਰ ਆਏ ਅੱਗੇ ਸਾਹਮਣੇ, ਪੜ੍ਹਾਈ ਉਹਨਾਂ ਨੇ ਕਰ ਲਈ, ਐਜੂਕੇਸ਼ਨ ਉਹਨਾਂ ਕੋਲ ਸੀਗੀ ਜੀ, ਪਰ ਉਹਨਾਂ ਨੇ ਉਸ ਪੜ੍ਹਾਈ ਨੂੰ, ਉਸ ਨੌਲੇਜ ਨੂੰ, ਉਸ ਐਜੂਕੇਸ਼ਨ ਨੂੰ ਸਿਰਫ ਆਪਣੇ ਹਿੱਤ ਲਈ ਵਰਤਿਆ। ਈਵਨ ਇੱਥੋਂ ਤੱਕ ਵੀ ਸਾਡੀ ਕੌਮ 'ਚ ਇਹ ਗਿਰਾਵਟ ਆ ਗਈ ਵੀ ਧਰਮ ਨੂੰ ਵੀ ਅਸੀਂ ਆਪਣੀ ਲੋੜ ਲਈ ਵਰਤਣ ਲੱਗ ਪਏ, ਗੁਰਦੁਆਰਿਆਂ ਦੀ ਵਰਤੋਂ ਵੀ ਬੰਦਿਆਂ ਨੇ ਆਪਣੇ ਢੰਗ ਨਾਲ ਕੀਤੀ। ਔਰ ਉਹਦੇ 'ਚ ਫਿਰ ਜਦੋਂ ਆਪਣਾ ਸਵਾਰਥ ਆ ਗਿਆ ਅਤੇ ਮੈਂ ਆਪਣੇ ਆਪ ਨੂੰ ਬਚਾਉਣ ਲਈ, ਡਿਫੈਂਸ ਲਈ ਜਦੋਂ ਗੁਰੂ ਸਾਹਿਬ ਜੀ ਨੂੰ ਵਰਤ ਰਿਹਾ ਹਾਂ ਅਤੇ ਫਿਰ ਬਾਣੀ ਦਾ ਸਿਧਾਂਤ ਵੀ ਅਤੇ ਲੋਕਾਂ ਵੱਲੋਂ ਕੀਤੀ ਹੋਈ ਧਰਮ ਪ੍ਰਚਾਰ ਦੇ ਨਾਂ 'ਤੇ ਇਕੱਠੀ ਮਾਇਆ, ਉਹ ਵੀ ਮੇਰੇ ਕੰਮ ਲਈ ਆਊਗੀ ਨਾ ਕਿ ਉਹ ਧਰਮ ਪ੍ਰਚਾਰ ਦੇ ਕੰਮ ਲਈ ਆਊਗੀ। ਹੁਣ ਜਦੋਂ ਧਰਮ ਪ੍ਰਚਾਰ ਦੇ ਕੰਮ 'ਚ ਆਉਣੋਂ ਬੰਦ ਹੋ ਗਈ ਸਿਲਸਿਲੇ ਜਿਹੜੇ ਸੀ ਉਹ ਇਸ ਵਾਰ, ਔਰ ਉਸ ਸਾਰੇ ਇਸ ਲੰਮੇ ਪੀਰੀਅਡ ਦੇ ਦੌਰਾਨ ਸਿੱਖਾਂ ਦੇ ਅੰਦਰ, ਨੌਜਵਾਨਾਂ ਦੇ ਅੰਦਰ, ਜਿਹੜੀ ਆਪਾਂ ਅੱਜ ਵੀ ਕਈ ਵਾਰ ਸੋਚਦੇ ਹਾਂ ਨਾ ਵੀ ਇੱਕਦਮ ਕੀ ਹੋ ਗਿਆ ਸਿੱਖਾਂ ਨੂੰ ਵੀ ਇਹ ਇੱਕ ਦੂਜੇ ਦੇ ਇੰਨੇ ਦੁਸ਼ਮਣ ਜੇ ਬਣ ਗਏ ਜਾਂ ਇੰਨੀ, ਹਾਲਾਂਕਿ ਇਹ ਸਾਰੀਆਂ ਸਿਚੁਏਸ਼ਨਾਂ ਕੌਮ ਦੇ ਵਿੱਚ ਪਹਿਲਾਂ ਵੀ ਆਉਂਦੀਆਂ ਰਹੀਆਂ, ਗੁਰੂ ਸਾਹਿਬ ਨੇ ਇਹਨਾਂ ਦਾ ਹੱਲ ਕੱਢਿਆ ਆ। ਔਰ ਉਹ ਹੱਲ ਕੀ ਕੱਢਿਆ ਸੀ? ਕਿਉਂਕਿ ਉੱਥੇ ਨਿਸਵਾਰਥ ਸਨ, ਇੱਥੇ ਸਵਾਰਥ ਲੁੱਕ ਗਿਆ ਆਣ ਕੇ। ਹੁਣ ਤੋ ਇਹ ਸਾਰੇ ਸਵਾਰਥ ਵਿੱਚ ਲੁਕੀਆਂ ਹੋਈਆਂ ਗੱਲਾਂ ਨੇ। ਉਹ ਜਿਹੜਾ 60 ਸਾਲ ਦਾ ਪੀਰੀਅਡ ਆ ਇੱਕ ਕੌਮ ਨੇ ਜਿਹੜਾ ਹੰਢਾਇਆ ਆ, ਉੱਥੇ ਬੰਦੇ ਆਪਣੇ ਆਪਣੇ ਸਵਾਰਥ ਲਈ ਸੋਚਣੇ ਸ਼ੁਰੂ ਹੋ ਗਏ। ਧਰਮ ਪ੍ਰਚਾਰ, ਗੁਰਮਤ ਕੀ ਕਹਿੰਦੀ ਹੈ, ਗੁਰੂ ਸਾਹਿਬ ਜੀ ਕੀ ਕਹਿੰਦੇ ਆ, ਜਾਂ ਇਹਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਕੀ ਹੋਏਗਾ, ਇਹਦੇ ਬਾਰੇ ਉਹਨਾਂ ਬਹੁਤਾ ਨਹੀਂ ਸੋਚਿਆ, ਜਿਵੇਂ ਕਿ ਸਿੰਘ ਸਭਾ ਨੇ ਸੋਚਿਆ ਸੀ। ਉਹ ਕੌਮੀ ਤੌਰ ਦੇ ਉੱਤੇ ਇੱਕ ਸੋਚ ਸੀ ਜਿਸ ਦੇ ਵਿੱਚ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਿਸਵਾਰਥ ਹੋ ਕੇ ਉਹਨਾਂ ਨੇ ਇਹ ਚੀਜ਼ ਦੇ ਉੱਤੇ ਕੰਮ ਕੀਤਾ, ਪਰ ਅੱਜ ਉਹ ਚੀਜ਼ ਜਿਹੜੀ ਉਹ ਖਤਮ। ਜਿਵੇਂ ਇੱਕ ਹੁੰਦੀ ਆ ਜੀ ਕੌਮ ਪ੍ਰਸਤੀ ਜੀ, ਇੱਕ ਹੁੰਦੀ ਹੈ ਖੁਦ ਪ੍ਰਸਤੀ। ਸੋ ਖੁਦ ਪ੍ਰਸਤੀ ਜ਼ਿਆਦਾ, ਹਾਂ ਖੁਦ ਪ੍ਰਸਤੀ ਹੈਵੀ ਹੋ ਗਈ, ਕੌਮ ਪ੍ਰਸਤੀ ਜਿਹੜੀ ਆ ਉਹ ਜੀਵਨ ਵਿੱਚੋਂ ਮੁੱਕੀ, ਜਿਹੜੀ ਕਿ ਲਛਮਣ ਸਿੰਘ ਹੋਣਾ ਦੇ ਅੰਦਰੋਂ ਲੱਭਦੀ ਹੈ ਉਹ ਸਾਕਾ ਨਨਕਾਣੇ ਦੇ ਵਿੱਚ ਵੀ ਉਹ ਕੁਛ ਨਹੀਂ ਹੁੰਦਾ ਜੀ, ਅਸੀਂ ਕੁਰਬਾਨੀ ਕਰ ਦਿਆਂਗੇ ਭਾਵੇਂ ਜੋ ਮਰਜ਼ੀ। ਹੁਣ ਤਾਂ ਇੱਦਾਂ ਪਿੱਛੇ ਜੇ ਤੁਸੀਂ ਵੇਖੋ ਗੁਰਬਖਸ਼ ਸਿੰਘ ਇੱਕ ਭੁੱਖ ਹੜਤਾਲ 'ਤੇ ਬੈਠਾ, ਉਹ ਕਿੰਨੀ ਕੌਮ ਇੱਕ ਵਾਰ ਇਕੱਠੀ ਹੋਈ, ਫਿਰ ਉਹਨੇ ਸ਼ੱਕ ਵੀ ਲਿਆ, ਦੂਜੀ ਵਾਰ ਉਹਨੇ ਕੀ ਕੀਤਾ, ਉਹ ਤੋਂ ਬਾਅਦ 'ਚ ਫਿਰ ਬਾਪੂ ਸੂਰਤ ਸਿੰਘ ਬੈਠੇ। ਤੁਸੀਂ ਹੁਣ ਵੇਖੋ ਵੀ ਬਾਪੂ ਸੂਰਤ ਸਿੰਘ ਨੂੰ ਮੈਨੂੰ ਲੱਗਦਾ ਸ਼ਾਇਦ 1.5 ਸਾਲ ਤੋਂ ਉੱਤੇ ਹੋ ਗਿਆ, ਹੈ ਨਾ, ਮਤਲਬ ਕੀ ਮਜ਼ਾਕ ਜਿਹਾ ਬਣਾ ਕੇ ਇਹਨਾਂ ਚੀਜ਼ਾਂ ਦਾ ਰੱਖਤਾ ਕੌਮ ਦੇ ਵਿੱਚ। ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਅਚਨਚੇਤੀ ਨਹੀਂ ਵਾਪਰੀਆਂ, ਕੌਮ ਦੇ ਵਿੱਚ ਇਹ ਪੈਦਾ ਕੀਤੀਆਂ ਗਈਆਂ ਸਿਧਾਂਤ ਨਾਲ। ਤੁਹਾਡਾ ਧੰਨਵਾਦ ਜੀ ਇਹ ਹਿਸਟੋਰੀਕਲ ਪਰਸਪੈਕਟਿਵ ਨੂੰ ਸ਼ੇਅਰ ਕਰਨ ਦਾ। ਇਸੇ ਵਿਸ਼ੇ ਨੂੰ ਅਸੀਂ ਅਗਲੇ ਹਫ਼ਤੇ ਕੰਟੀਨਿਊ ਰੱਖਾਂਗੇ ਆਪਣੇ ਅਗਲੇ ਐਪੀਸੋਡ ਦੇ ਵਿੱਚ, ਕਿ ਉਸ ਸਮੇਂ ਜੋ ਕੁਝ ਹੋਇਆ ਉਹ ਹੌਲੀ ਹੌਲੀ ਕਿਵੇਂ ਸਾਡੇ ਮਨ ਦੇ ਵਿੱਚ ਬੈਠਦਾ ਗਿਆ, ਅਤੇ ਅੱਜ ਉਹੀ ਸੋਚ ਜਿਸ ਤਰ੍ਹਾਂ ਅੱਜ ਅਸੀਂ ਆਪਣੇ ਗੁਰਦੁਆਰਿਆਂ 'ਚ ਉਹ ਚੀਜ਼ਾਂ ਨੂੰ ਲਾਗੂ ਕਰ ਰਹੇ ਹਾਂ, ਕਿਸ ਤਰੀਕੇ ਨਾਲ ਇਸ 'ਚੋਂ ਬਾਹਰ ਨਿਕਲਣਾ, ਕੀ ਕੁਝ ਕਰਨ ਦੀ ਲੋੜ ਹੈ, ਇਸ ਨੂੰ ਅਸੀਂ ਡਿਸਕਸ ਕਰਾਂਗੇ ਅਗਲੇ ਹਫ਼ਤੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਕਰਦੇ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7555 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ harpreetsingshow@gmail.com। ਭਾਈ ਨਛੱਤਰ ਸਿੰਘ ਜੀ ਨੂੰ ਮਿਲਣਾ ਹੋਏ ਤਾਂ ਤੁਸੀਂ ਗੁਰਦੁਆਰਾ ਸਿੰਘ ਸਭਾ ਸਰੀ ਵਿੱਚ ਜਾ ਕੇ ਇਹਨਾਂ ਨਾਲ ਵਿਚਾਰ ਵਟਾਂਦਰਾ ਕਰ ਵੀ ਸਕਦੇ ਹੋ। ਉਸ ਦੇ ਨਾਲ ਹੀ ਇਹ ਜੋ ਸੀਰੀਜ਼ ਸ਼ੁਰੂ ਕੀਤੀ ਇਸ ਨੂੰ ਅਸੀਂ ਅਗਲੇ ਹਫ਼ਤੇ ਕੰਕਲੂਡ ਕਰਾਂਗੇ, ਜਿਸ ਵਿੱਚ ਕਿ ਸੋਲਿਊਸ਼ਨਸ ਕੀ ਹਨ, ਇਹ ਜੋ ਸਮਝਦੇ ਨੇ ਜੋ ਇਹਨਾਂ ਦੀ ਵਾਰਤਾਲਾਪ ਹੁੰਦੀ ਹੈ ਲੋਕਾਂ ਦੇ ਨਾਲ, ਕਿਸ ਤਰੀਕੇ ਨਾਲ ਅਸੀਂ ਸਾਰੇ ਰਲ ਮਿਲ ਕੇ ਜੋ ਚੇਂਜਸ ਲਿਆਉਣਾ ਚਾਹੁੰਦੇ ਹਾਂ ਉਹਨੂੰ ਲਿਆ ਸਕਦੇ ਹਾਂ। ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।